ਜੀ ਆਇਆਂ ਨੂੰ। ਅੱਜ ਮੈਂ ਤੁਹਾਡੇ ਲਈ ਲੁੱਕ ਲੈ ਕੇ ਆ ਰਹੀ ਹਾਂ, ਰੰਗ ਬਿਰੰਗਾ ਲੁੱਕ। ਇੱਥੇ ਕੈਨੇਡਾ ਵਿੱਚ ਮੌਸਮ ਬਦਲ ਰਿਹਾ, ਥੋੜ੍ਹੀ ਜਿਹੀ ਗਰਮੀ ਵੀ ਆ ਰਹੀ ਹੈ, ਤਾਂ ਮੈਂ ਸੋਚਿਆ ਤੁਹਾਡੇ ਲਈ ਇਸ ਦੁਪੱਟੇ ਨਾਲ ਮੇਕਅਪ ਦਾ ਲੁੱਕ ਲੈ ਕੇ ਆਵਾਂ। ਤਾਂ ਮੈਂ ਕੋਸ਼ਿਸ਼ ਕੀਤੀ ਹੈ ਦੁਪੱਟੇ ਨਾਲ ਮੈਂ ਆਪਣਾ ਲਿਪਸਟਿਕ ਤਾਂ ਆਈ ਸ਼ੈਡੋ ਵੀ ਮਿਲਾਵਾਂ ਇਹਦੇ ਨਾਲ। ਮੈਨੂੰ ਉਮੀਦ ਹੈ ਇਹ ਟਿਊਟੋਰੀਅਲ ਤੁਹਾਨੂੰ ਪਸੰਦ ਆਵੇਗਾ। ਚਲੋ ਹੁਣ ਸ਼ੁਰੂ ਕਰਦੇ ਹਾਂ। ਤਾਂ ਅੱਜ ਦਾ ਜਿਹੜਾ ਲੁੱਕ ਆ ਮੈਂ ਅੱਖਾਂ ਨਾਲ ਸ਼ੁਰੂ ਕਰਨ ਲੱਗੀ ਹਾਂ। ਤੇ ਇਹਦੇ ਲਈ ਮੈਂ ਪੈਲੇਟ ਯੂਜ਼ ਕਰਨ ਜਾ ਰਹੀ ਹਾਂ, ਜੈਕਲਿਨ ਹਿਲ ਪੈਲੇਟ। ਤਾਂ ਅੱਜ ਮੈਂ ਕਾफ़ी रंग यूज़ करने हैं। तो पहले मैं जो यूज़ करना रंग वो मैं अपनी क्रीज के विच लान लगी हाँ। तो वो है ये वाला। फिर उस तो बाद मैं आ वाला थोड़ा जिहा गाढ़ा रंग यूज़ करन लगी हाँ क्रीज के विच। क्रीज के विच जदों भी मैं रंग लानी हाँ मैं फ्लफी ब्रश इदां दा यूज़ करदी हाँ। तो पहले मैं अपना जिहड़ा लाइट रंग सी वो लगान लगी हाँ। हुण वो वाला हल्का रंग लग चुका है, हुण मैं गाढ़ा रंग लान लगी हाँ क्रीज के विच। ਤੁਹਾਨੂੰ ਦਿਸਦਾ ਹੀ ਹੋਗਾ ਹੁਣ ਗਾੜਾ ਹੋਣ ਲੱਗ ਪਿਆ ਕਰੀਜ਼ ਦੇ ਵਿੱਚ। ਤੇ ਇਹ ਤੁਸੀਂ ਕੋਸ਼ਿਸ਼ ਕਰਨੀ ਵੀ ਇੱਥੇ ਜਿਹੜੀ ਹੱਡੀ ਹੁੰਦੀ ਆ ਉਹਦੇ ਵਿੱਚ ਲਾਣਾ ਇਹ ਰੰਗ। ਹੁਣ ਸਮਾਂ ਆ ਗਿਆ ਬੇਸ ਦਾ, ਅੱਖਾਂ ਦਾ। ਮੈਂ ਆਹ ਵਾਲਾ ਰੰਗ ਯੂਜ਼ ਕਰਨਾ ਆ, ਜਿੱਦਾਂ ਪੀਲਾ ਜਿਹਾ ਮਸਟਰਡ ਰੰਗ ਆ। ਤੇ ਇਹ ਮੈਂ ਲਗਾਉਂਗੀ ਸਾਰੀਆਂ ਅੱਖਾਂ ਤੇ ਉਂਗਲੀਆਂ ਨਾਲ। ਇਹ ਹੈਗਾ ਮੈਟ ਸ਼ੇਡ, ਇਹਦੇ ਵਿੱਚ ਕੋਈ ਸ਼ਿਮਰੀ ਸ਼ੇਡ ਹੈ ਨਹੀਂ। ਇਹ ਜਿਹੜੀ ਪੈਲੇਟ ਆ ਬਹੁਤ ਅੱਛੀ ਆ, ਇਹਦੇ ਜਿਹੜੇ ਰੰਗ ਆ ਕਾਫੀ ਪਿਗਮੈਂਟ ਆ ਇਹਦੇ 'ਚ। ਤੁਹਾਨੂੰ ਦਿਸਦਾ ਹੀ ਹੋਗਾ ਇਹ ਜਦੋਂ ਮੈਂ ਲਾ ਰਹੀ ਹਾਂ ਰੰਗ। ਪਤਾ ਨਹੀਂ ਕਿਉਂ ਮੈਂ ਜਦੋਂ ਆਈ ਸ਼ੈਡੋ ਉਂਗਲੀਆਂ ਨਾਲ ਲਾਉਂਦੀ ਹਾਂ ਜ਼ਿਆਦਾ ਜਿੱਦਾਂ ਰੰਗ ਦਿਸਦਾ ਅੱਖਾਂ 'ਤੇ, ਤਾਂ ਹੀ ਮੈਂ ਉਂਗਲੀਆਂ ਨਾਲ ਲਗਾ ਰਹੀ ਹਾਂ ਪੂਰਾ ਰੰਗ। ਹੁਣ ਬੇਸ ਦਾ ਰੰਗ ਜਿਹੜਾ ਅੱਖਾਂ ਦਾ ਉਹ ਲੱਗ ਚੁੱਕਾ ਆ। ਤਾਂ ਹੁਣ ਮੈਂ ਲਗਾ ਰਹੀ ਹਾਂ ਇਹ ਵਾਲਾ ਰੰਗ ਅੱਖਾਂ ਦੇ ਕੋਨਿਆਂ 'ਤੇ ਇੱਥੇ। ਇਹਦੇ ਲਈ ਮੈਂ ਯੂਜ਼ ਕਰ ਰਹੀ ਹਾਂ ਇੱਦਾਂ ਦਾ ਬਰੱਸ਼ ਫਲੈਟ ਜਿਹਾ, ਤਾਂ ਕਿ ਇੱਥੇ ਅੱਛੀ ਤਰ੍ਹਾਂ ਲੱਗ ਜਾਵੇ ਰੰਗ। ਹੁਣ ਮੈਂ ਦੂਸਰੀ ਅੱਖ 'ਤੇ ਵੀ ਲਗਾਉਣ ਲੱਗੀ ਹਾਂ। ਇਹ ਮੈਂ ਰੰਗ ਦਬ ਕੇ ਲਗਾ ਰਹੀ ਹਾਂ ਤਾਂ ਕਿ ਅੱਛੀ ਤਰ੍ਹਾਂ ਦਿਸ ਪਵੇ। ਹੁਣ ਮੈਂ ਇਹ ਵਾਲੇ ਰੰਗ ਨੂੰ ਥੋੜ੍ਹਾ ਜਿਹਾ ਗਾੜਾ ਕਰਨਾ ਚਾਹੁੰਦੀ ਹਾਂ। ਮੈਂ ਸੋਚਦੀ ਸੀ ਵੀ ਗਾੜਾ ਲੱਗੂਗਾ, ਲੇਕਿਨ ਥੋੜ੍ਹਾ ਜਿਹਾ ਹੋਰ ਗਾੜਾ ਕਰਨਾ ਚਾਹੁੰਦੀ ਹਾਂ, ਤਾਂ ਮੈਂ ਇਹ ਵਾਲਾ ਰੰਗ ਯੂਜ਼ ਕਰ ਰਹੀ ਹਾਂ। ਹੁਣ ਇੱਦਾਂ ਲੱਗਦਾ ਸੀ ਵੀ ਜਿੱਦਾਂ ਜ਼ਿਆਦਾ ਡਾਰਕ ਆ ਰੰਗ, ਲੇਕਿਨ ਜਦੋਂ ਮੈਂ ਲਗਾਇਆ ਮੈਨੂੰ ਇੰਨਾ ਪਸੰਦ ਨਹੀਂ ਆਇਆ। ਤਾਂ ਮੈਂ ਇਹ ਜ਼ਿਆਦਾ ਗਾੜਾ ਰੰਗ ਯੂਜ਼ ਕਰਨ ਲੱਗੀ ਹਾਂ ਇਹਦੇ ਉੱਤੇ। ਹੁਣ ਸਹੀ ਲੱਗਦਾ ਰੰਗ। ਹੁਣ ਇਹ ਵਾਲਾ ਫਲਫੀ ਬਰਸ਼ ਲੈ ਕੇ, ਜਿਹੜਾ ਮੈਂ ਬਰਸ਼ ਕਰੀਜ਼ ਦੇ ਵਿੱਚ ਯੂਜ਼ ਕੀਤਾ ਸੀਗਾ, ਉਹ ਲੈ ਕੇ ਮੈਂ ਥੋੜ੍ਹਾ ਜਿਹਾ ਬਲੈਂਡ ਕਰਨਾ ਕਰੀਜ਼ ਨੂੰ। ਹੁਣ ਜਿਹੜਾ ਆਹ ਵਾਲਾ ਪੀਲਾ ਰੰਗ ਲਾਇਆ ਸੀ ਅੱਖਾਂ ਦੇ ਅੱਗੇ, ਮੈਂ ਉਹਦੇ ਉੱਤੇ ਆਹ ਕਾਪਰੀ ਸ਼ੇਡ ਲਗਾਉਣਾ। ਤਾਂ ਉਹ ਵੀ ਮੈਂ ਉਂਗਲੀਆਂ ਨਾਲ ਲਗਾਉਣ ਲੱਗੀ ਹਾਂ। ਇੱਦਾਂ ਦੀ ਪਿਗਮੈਂਟ ਆ ਇਹਦੀ, ਥੋੜ੍ਹੀ ਜਿਹੀ ਮੈਂ ਇਹਦੇ ਉੱਤੇ ਲਾਉਣ ਲੱਗੀ ਹਾਂ। ਹੁਣ ਮੇਰੀ ਆਈ ਸ਼ੈਡੋ ਲੱਗ ਚੁੱਕੀ ਆ। ਤਾਂ ਹੁਣ ਸਮਾਂ ਆ ਗਿਆ ਆਈਲਾਈਨਰ ਦਾ। ਅਤੇ ਇੱਥੇ ਮੈਂ ਇਸਤੇਮਾਲ ਕਰ ਰਹੀ ਹਾਂ ਇੰਗਲਾ ਜੈਲ ਆਈਲਾਈਨਰ। ਅਤੇ ਇਹਦਾ ਨੰਬਰ ਹੈਗਾ 77। ਪਹਿਲੇ ਮੈਂ ਆਪਣੇ ਅੰਦਰਲੇ ਕੋਨਿਆਂ 'ਚ ਸ਼ੁਰੂ ਕੀਤਾ, ਅਤੇ ਫਿਰ ਥੋੜ੍ਹਾ ਹੌਲੀ ਮੈਂ ਬਾਹਰ ਨੂੰ ਲਿਆਂਦਾ ਆਈਲਾਈਨਰ। ਅਤੇ ਇਹਦੇ ਲੁੱਕ ਲਈ ਮੈਂ ਵਿੰਗ ਵੀ ਬਣਾਉਣ ਲੱਗੀ ਹਾਂ। ਅਤੇ ਜਦੋਂ ਮੈਂ ਵਿੰਗ ਬਣਾਉਂਦੀ ਹਾਂ ਟੇਪ ਤੋਂ ਬਗੈਰ, ਇੱਦਾਂ ਮੈਂ ਕੋਸ਼ਿਸ਼ ਕਰਦੀ ਮੈਂ ਸਿੱਧੀ ਤਰ੍ਹਾਂ ਦੇਖਾਂ ਸ਼ੀਸ਼ੇ ਦੇ ਵਿੱਚ, ਤਾਂ ਕਿ ਅੱਛੀ ਤਰ੍ਹਾਂ ਵਿੰਗ ਬਣ ਜਾਏ ਅਤੇ ਜ਼ਿਆਦਾ ਉੱਤੇ ਨੂੰ ਨਾ ਥੱਲੇ ਨੂੰ ਲੱਗੇ। ਹੁਣ ਮੈਂ ਲਾਈਨ ਬਣਾ ਲਈ। ਹੁਣ ਇਹ ਥੋੜ੍ਹਾ ਜਿਹਾ ਗੈਪ ਰਹਿੰਦਾ ਪ੍ਰੋਡਕਟ ਦਾ, ਮੈਂ ਥੋੜ੍ਹਾ ਜਿਹਾ ਹੋਰ ਲਗਾਉਣ ਲੱਗੀ ਹਾਂ ਬਰਸ਼ 'ਤੇ। ਅਤੇ ਇਹਨੂੰ ਮੈਂ ਭਰਨਾ ਹੁਣ ਵਿੰਗ ਨੂੰ। ਇਸ ਲੁੱਕ ਲਈ ਮੈਂ ਅੱਜ ਫਾਲਸੀਜ਼ ਨਹੀਂ ਲਗਾਉਣੀਆਂ, ਲੇਕਿਨ ਮੈਂ 2 ਮਸਕਾਰੇ ਯੂਜ਼ ਕਰਨੇ ਆ। ਇੱਕ ਹੈਗਾ ਮੇਰਾ ਫੇਵਰੇਟ ਮੇਬਲੀਨ ਲੈਸ਼ ਸੈਂਸੇਸ਼ਨਲ ਫੁੱਲ ਫੈਨ ਇਫੈਕਟ, ਅਤੇ ਦੂਸਰਾ ਹੈਗਾ ਵੋਲੂਮੀਨਸ ਮਿਸ ਮਹਿੰਗਾ ਰੌਕ। ਇਹ ਹੈਗਾ ਲੋਰੀਅਲ ਤੋਂ। ਅਤੇ ਪਹਿਲੇ ਮੈਂ ਆਹ ਵਾਲਾ ਯੂਜ਼ ਕਰੂੰਗੀ ਅਤੇ ਉਹਦੇ ਉੱਤੇ ਮੈਂ ਆਹ ਲਗਾਉਣਾ। ਹੁਣ ਮਸਕਾਰਾ ਮੇਰਾ ਲੱਗ ਚੁੱਕਾ ਆ। ਮੈਂ ਆਪਣੀ ਥੱਲੇ ਵਾਲੀ ਲੈਸ਼ ਲਾਈਨ 'ਤੇ ਵੀ ਲਗਾਉਣਾ ਮਸਕਾਰਾ, ਲੇਕਿਨ ਮੈਂ ਬਾਅਦ 'ਚ ਲਗਾਉਂਗੀ ਉਹ ਕੌਂਟੂਰ ਅਤੇ ਹਾਈਲਾਈਟ ਕਰਨ ਤੋਂ ਬਾਅਦ। ਤਾਂ ਹੁਣ ਮੈਂ ਆਪਣਾ ਬੇਸ ਕਰਨ ਲੱਗੀ ਹਾਂ। ਪਹਿਲੇ ਮੈਂ ਪ੍ਰੈਪ ਕਰਨ ਲੱਗੀ ਹਾਂ ਪ੍ਰੋਫੈਸ਼ਨਲ ਦੇ ਨਾਲ। ਅਤੇ ਇਹ ਹੈਗਾ ਮੇਰਾ ਫੇਵਰੇਟ ਬੇਸ, ਬੜੀ ਅੱਛੀ ਤਰ੍ਹਾਂ ਲੱਗ ਜਾਂਦਾ ਇਹ। ਤੁਹਾਡੇ ਪੋਰ ਜਿਹੜੇ ਆ ਨਹੀਂ ਦਿਸਦੇ ਇਹਦੇ ਨਾਲ। ਹੁਣ ਮੇਰਾ ਬੇਸ ਲੱਗ ਚੁੱਕਾ ਆ। ਅਤੇ ਹੁਣ ਮੈਂ ਲਗਾਉਣ ਲੱਗੀ ਹਾਂ ਮੇਬਲੀਨ ਫਿਟ ਮੀ ਫਾਊਂਡੇਸ਼ਨ। ਅਤੇ ਇਹ ਹੈਗਾ ਨੰਬਰ 210। ਤਾਂ ਫਾਊਂਡੇਸ਼ਨ ਮੈਂ ਹਮੇਸ਼ਾ ਲਗਾਉਂਦੀ ਹਾਂ ਡੂਅਲ ਫਾਈਬਰ ਬਰਸ਼ ਦੇ ਨਾਲ। ਕਈ ਲੋਕ ਲਾਈਕ ਕਰਦੇ ਆ ਬਿਊਟੀ ਬਲੈਂਡਰ ਨਾਲ ਲਗਾਉਂਦੇ ਆ, ਲੇਕਿਨ ਮੈਨੂੰ ਪਸੰਦ ਆ ਬਰਸ਼ ਦੇ ਨਾਲ ਲਗਾਉਣਾ। ਅਤੇ ਜਿਹੜਾ ਹਾਈਲਾਈਟ ਕਰਦੀ ਹਾਂ ਮੈਂ ਉਹ ਬਲੈਂਡ ਕਰਦੀ ਹੁੰਦੀ ਹਾਂ ਬਿਊਟੀ ਬਲੈਂਡਰ ਦੇ ਨਾਲ। ਜਦੋਂ ਵੀ ਮੈਂ ਫਾਊਂਡੇਸ਼ਨ ਲਗਾਉਂਦੀ ਹਾਂ ਮੈਂ ਹਮੇਸ਼ਾ ਆਪਣੀ ਗਰਦਨ 'ਤੇ ਵੀ ਲਗਾਉਂਦੀ ਹਾਂ, ਤਾਂ ਕਿ ਇੱਦਾਂ ਲੱਗੇ ਵੀ ਈਵਨ ਰੰਗ ਲਗਾਇਆ। ਅੱਜ ਦਾ ਜਿਹੜਾ ਹਾਈਲਾਈਟ ਅਤੇ ਕੌਂਟੂਰ ਮੈਂ ਕਰਨ ਜਾ ਰਹੀ ਹਾਂ, ਉਹ ਮੈਂ ਲਗਾ ਰਹੀ ਹਾਂ ਪਾਊਡਰ ਕੌਂਟੂਰ।
the liquid highlighter, ਤੇ ਇਹ ਹੈਗਾ NYX high definition concealer, ਤੇ ਇਹ ਹੈਗਾ ਨੰਬਰ 4। ਤੇ ਜਿਹੜਾ contour ਲਗਾਉਣਾ ਮੈਂ ਪਾਊਡਰ ਵਾਲਾ ਉਹ ਹੈਗਾ Anastasia Beverly Hills contour kit। ਤਾਂ ਆਹ ਵਾਲਾ ਰੰਗ ਯੂਜ਼ ਕਰਨਾ ਮੈਂ contour ਕਰਨ ਲਈ। ਪਹਿਲੇ ਮੈਂ ਸ਼ੁਰੂ ਕਰੂੰਗੀ ਹਾਈਲਾਈਟ ਨਾਲ, ਤੇ ਇਹ ਮੈਂ ਲਗਾ ਰਹੀ ਹਾਂ ਅੱਖਾਂ ਦੇ ਥੱਲੇ, ਥੋੜ੍ਹੇ ਜਿਹੇ ਨੱਕ ਤੇ, ਮੱਥੇ ਤੇ, ਥੋੜ੍ਹੇ ਜਿਹੇ ਠੋਡੀ ਤੇ, ਤੇ ਇੱਥੇ ਮੈਂ ਆਪਣਾ contour ਲਗਾਉਣਾ ਗੱਲਾਂ ਦੇ ਡੂਮ 'ਚ, ਤੇ ਇਹਦੇ ਥੱਲੇ ਮੈਂ ਲਗਾਉਣ ਲੱਗੀ ਹਾਂ ਥੋੜ੍ਹਾ ਜਿਹਾ। ਹੁਣ ਮੈਂ ਆਪਣਾ ਹਾਈਲਾਈਟ ਬਲੈਂਡ ਕਰਨ ਲੱਗੀ ਹਾਂ ਗਿੱਲੇ ਬਿਊਟੀ ਬਲੈਂਡਰ ਦੇ ਨਾਲ। ਤਾਂ ਹੀ ਮੈਂ ਆਪਣਾ ਹਾਲੇ ਅੱਖਾਂ ਨੂੰ ਕੰਪਲੀਟ ਨਹੀਂ ਕੀਤਾ, ਤੁਹਾਨੂੰ ਦਿਸਦਾ ਹੀ ਹੋਊਗਾ ਬਹੁਤ ਨੇੜੇ ਹੋ ਕੇ ਮੈਂ ਲਗਾਇਆ ਇਹ ਪ੍ਰੋਡਕਟ। ਤਾਂ ਬਲੈਂਡ ਕਰਨ ਨੂੰ ਆਸਾਨੀ ਹੁੰਦੀ ਹੈ ਜਦੋਂ ਪ੍ਰੋਡਕਟ ਨਹੀਂ ਲੱਗਾ ਹੁੰਦਾ ਅੱਖਾਂ ਦੇ ਥੱਲੇ। ਮੈਂ ਬਾਅਦ 'ਚ ਕੰਪਲੀਟ ਕਰੂੰਗੀ ਅੱਖਾਂ ਨੂੰ। ਹੁਣ ਮੇਰਾ ਸਾਰਾ ਹਾਈਲਾਈਟ ਬਲੈਂਡ ਹੋ ਚੁੱਕਾ ਹੈ, ਤਾਂ ਹੁਣ ਮੈਂ ਆਪਣਾ contour ਲਗਾਉਣ ਲੱਗੀ ਹਾਂ ਆਹ ਵਾਲਾ ਸ਼ੇਡ ਐਂਗਲ ਬਰਸ਼ ਦੇ ਨਾਲ। ਇਹ ਮੈਂ ਲਗਾ ਰਹੀ ਹਾਂ ਗੱਲਾਂ ਦੇ ਡੂੰਘ ਦੇ ਵਿੱਚ, ਤੇ ਇਹ ਮੈਂ ਕੋਸ਼ਿਸ਼ ਕਰ ਰਹੀ ਹਾਂ ਪ੍ਰੋਡਕਟ ਨੂੰ ਉੱਤੇ ਨੂੰ ਲੈ ਕੇ ਜਾਵਾਂ ਤਾਂ ਕਿ ਮੇਰੀ ਜਿਹੜੀ ਚੀਕ ਬੋਨਸ ਆ ਉੱਤੇ ਨੂੰ ਲੱਗਣ, ਥੱਲੇ ਨੂੰ ਨਾ ਲੱਗਣ। ਥੋੜ੍ਹਾ ਜਿਹਾ ਮੈਂ ਪ੍ਰੋਡਕਟ ਇੱਥੇ ਲਾਉਣ ਲੱਗੀ ਹਾਂ ਠੋਡੀ ਦੇ ਥੱਲੇ, ਤੇ ਨੱਕ ਲਈ ਮੈਂ ਇੱਦਾਂ ਦਾ ਪਤਲਾ ਜਿਹਾ ਬਰਸ਼ ਯੂਜ਼ ਕਰ ਰਹੀ ਹਾਂ। ਥੋੜ੍ਹਾ ਜਿਹਾ ਉਂਗਲੀਆਂ ਨਾਲ ਬਲੈਂਡ ਕਰ ਰਹੀ ਹਾਂ ਪ੍ਰੋਡਕਟ ਨੂੰ। ਹੁਣ ਮੇਰਾ ਹਾਈਲਾਈਟ ਦਾ contour ਕੰਪਲੀਟ ਹੈ। ਬਲਸ਼ ਲਾਉਣ ਤੋਂ ਪਹਿਲੇ ਮੈਂ ਆਪਣਾ ਹਾਈਲਾਈਟਰ ਯੂਜ਼ ਕਰ ਰਹੀ ਹਾਂ, ਤੇ ਇਹ ਹੈਗਾ The Balm Cosmetics ਤੋਂ ਮੇਰੀ ਲੂਮਨਾਈਜ਼ਰ। ਮੈਂ ਆਪਣਾ ਹਾਈਲਾਈਟਰ ਯੂਜ਼ ਕਰ ਰਹੀ ਹਾਂ ਫੈਨ ਬਰਸ਼ ਦੇ ਨਾਲ। ਪਹਿਲੇ ਮੈਂ ਆਪਣੀਆਂ ਗੱਲਾਂ 'ਤੇ ਲਗਾਉਣ ਲੱਗੀ ਹਾਂ, ਥੋੜ੍ਹਾ ਜਿਹਾ ਨੱਕ 'ਤੇ, ਬੁੱਲਾਂ ਦੇ ਉੱਤੇ, ਥੋੜ੍ਹਾ ਜਿਹਾ ਠੋਡੀ 'ਤੇ। ਭਰਵੱਟੇ ਭਰਨ ਤੋਂ ਬਾਅਦ ਮੈਂ ਲਗਾਉਂਗੀ ਥੋੜ੍ਹਾ ਜਿਹਾ ਆਪਣੇ ਭਰਵੱਟਿਆਂ ਦੇ ਆਰਚ 'ਤੇ। ਬਲਸ਼ ਲਈ ਮੈਂ ਇਸਤੇਮਾਲ ਕਰ ਰਹੀ ਹਾਂ Tarte ਬਲਸ਼, ਤੇ ਇਹ ਹੈਗਾ ਸ਼ੇਡ ਪਾਰਟੀ। ਭਰਵੱਟੇ ਭਰਨ ਤੋਂ ਪਹਿਲੇ ਮੈਂ ਆਪਣੀਆਂ ਅੱਖਾਂ ਕੰਪਲੀਟ ਕਰਨਾ ਚਾਹੁੰਦੀ ਹਾਂ, ਤੇ ਇਹਦੇ ਲਈ ਮੈਂ ਇਸਤੇਮਾਲ ਕਰ ਰਹੀ ਹਾਂ Modern Renaissance ਪੈਲੇਟ, ਤੇ ਇਹ ਹੈਗਾ Anastasia Beverly Hills ਤੋਂ। ਤਾਂ ਮੈਂ ਅੱਖਾਂ ਦੇ ਥੱਲੇ ਇਸਤੇਮਾਲ ਕਰ ਰਹੀ ਹਾਂ Red Ochre, ਇਹ ਵਾਲਾ ਸ਼ੇਡ। ਤੇ ਇਹ ਮੈਂ ਰੰਗ ਲਗਾ ਰਹੀ ਹਾਂ ਇੱਦਾਂ ਦੇ ਛੋਟੇ ਜਿਹੇ ਫਲੈਟ ਬਰਸ਼ ਦੇ ਨਾਲ, ਤੇ ਇਹਨੂੰ ਮੈਂ ਸਮੋਕ ਆਊਟ ਕਰਨਾ ਆਈਲੈਸ਼ ਦੀ ਲਾਈਨ ਦੇ ਥੱਲੇ। ਤਾਂ ਹੁਣ ਕੰਪਲੀਟ ਕਰਨ ਲਈ ਮੈਂ ਥੋੜ੍ਹਾ ਜਿਹਾ ਮਸਕਾਰਾ ਲਾਉਣਾ ਆਪਣੀਆਂ ਥੱਲੇ ਵਾਲੀ ਲੈਸ਼ਿਸ 'ਤੇ। ਭਰਵੱਟਿਆਂ ਲਈ ਮੈਂ ਇਸਤੇਮਾਲ ਕਰ ਰਹੀ ਹਾਂ ਮੇਰਾ ਫੇਵਰੇਟ ਪ੍ਰੋਡਕਟ, ਤੇ ਇਹ ਹੈਗਾ NYX Tame and Frame Brow Pomade, ਤੇ ਇਹਦਾ ਸ਼ੇਡ ਹੈਗਾ Espresso। ਤੇ ਇਹ ਲਗਾਉਣ ਲਈ ਮੈਂ ਡੂਅਲ ਐਂਡਡ ਬਰਸ਼ ਇਸਤੇਮਾਲ ਕਰ ਰਹੀ ਹਾਂ। ਇੱਕ ਪਾਸੇ ਇਹਦੇ ਸਪੂਲੀ ਆ, ਤੇ ਇਹ ਹੁੰਦੀ ਹੈ ਜਿੱਦਾਂ ਕੰਘੀ, ਤੇ ਦੂਸਰੇ ਪਾਸੇ ਬਰਸ਼ ਆ ਪ੍ਰੋਡਕਟ ਲਗਾਉਣ ਲਈ। ਤੇ ਪਹਿਲੇ ਮੈਂ ਆਪਣੇ ਭਰਵੱਟਿਆਂ ਨੂੰ ਜਿੱਦਾਂ ਕੰਘੀ ਮਾਰਦੀ ਆ ਇੱਦਾਂ ਮਾਰ ਰਹੀ ਹਾਂ। ਤੁਹਾਨੂੰ ਦਿਸਦਾ ਹੋਊਗਾ ਮੈਂ ਥੋੜ੍ਹੇ ਜਿਹੇ ਆਪਣੇ ਭਰਵੱਟੇ ਥੋੜ੍ਹੇ ਜਿਹੇ ਮੋਟੇ ਕੀਤੇ ਆ ਪਹਿਲੇ ਨਾਲੋਂ। ਮੈਂ ਥੋੜ੍ਹੇ ਜਿਹੇ ਪਤਲੇ ਕਰ ਲਏ ਸੀ, ਤੇ ਮੇਰਾ ਜੀ ਕੀਤਾ ਮੈਂ ਥੋੜ੍ਹੇ ਜਿਹੇ ਮੋਟੇ ਕਰਾਂ। ਤਾਂ ਪ੍ਰੋਡਕਟ ਵੀ ਜ਼ਿਆਦਾ ਲਗਾਉਣ ਦੀ ਜ਼ਰੂਰਤ ਨਹੀਂ ਹੈ ਹੁਣ ਮੈਨੂੰ। ਮੈਂ ਥੋੜ੍ਹਾ ਜਿਹਾ ਆਪਣੇ ਇੱਥੇ ਉੱਤੇ ਆਰਚ 'ਤੇ ਲਗਾਉਂਦੀ ਹਾਂ, ਤੇ ਥੋੜ੍ਹਾ ਜਿਹਾ ਇੱਥੇ ਥੱਲੇ। ਪ੍ਰੋਡਕਟ ਲਗਾਉਣ ਤੋਂ ਬਾਅਦ ਬਲੈਂਡ ਕਰਨ ਲਈ ਮੈਂ ਸਪੂਲੀ ਦਾ ਐਂਡ ਜਿਹੜਾ ਉਹ ਯੂਜ਼ ਕਰਦੀ ਹਾਂ। ਪਹਿਲੇ ਮੈਂ ਆਪਣੇ ਬੁੱਲਾਂ 'ਤੇ ਲਗਾਉਣ ਲੱਗੀ ਹਾਂ ਇਹ ਵਾਲਾ ਲਿਪ ਲਾਈਨਰ, ਤੇ ਇਹ ਹੈਗਾ ਪ੍ਰਾਈਮਾਰਕ ਤੋਂ। ਥੋੜ੍ਹਾ ਜਿਹਾ ਜਿੱਦਾਂ ਗੁਲਾਬੀ ਜਿਹਾ ਸੰਤਰੀ ਰੰਗ ਆ। ਮੈਂ ਆਪਣੇ ਸਾਰਿਆਂ ਬੁੱਲਾਂ 'ਤੇ ਲਗਾਉਣ ਲੱਗੀ ਹਾਂ, ਤੇ ਇਹਦੇ ਉੱਤੇ ਮੈਂ ਲਗਾਉਣ ਲੱਗੀ ਹਾਂ ਮੇਰਾ ਫੇਵਰਟ ਗਲਾਸ। ਇਹ ਹੈਗਾ ਲੋਰੈਕ ਤੋਂ ਅਲਟਰ ਈਗੋ ਗਲਾਸ, ਤੇ ਇਹਦਾ ਨਾਂ ਹੈਗਾ ਸਟਨਰ। ਮੈਂ ਤਾਂ ਭੁੱਲ ਗਈ ਸੀ, ਮੈਂ ਥੋੜ੍ਹਾ ਜਿਹਾ ਹਾਈਲਾਈਟਰ ਵੀ ਲਗਾਉਣਾ ਸੀ ਆਪਣੇ ਭਰਵੱਟਿਆਂ ਦੇ ਥੱਲੇ, ਉਹ ਮੈਂ ਆਪਣੀਆਂ ਉਂਗਲੀਆਂ ਨਾਲ ਲਗਾ ਲੂੰਗੀ। ਇਹ ਹੈਗਾ ਮੇਰਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆਇਆ ਹੋਵੇਗਾ। ਤੁਸੀਂ ਹਮੇਸ਼ਾ ਦੀ ਤਰ੍ਹਾਂ ਆਪਣਾ ਪਿਆਰ ਦਿੰਦੇ ਰਹੋ, ਕਮੈਂਟ ਦਿੰਦੇ ਰਹੋ, ਤਾਂ ਆਪਾਂ ਫੇਰ ਮਿਲਦੇ ਹਾਂ। ਬਾਏ। ਇਹ ਹੈਗਾ ਮੇਰਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆਵੇਗਾ। ਇਹ ਹੈਗਾ ਮੇਰਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆਏਗਾ। ਇਹ ਹੈਗਾ ਮੇਰਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆ। How do I say it usually? ਇਹ ਮੇਰਾ ਹੈਗਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆਇਆ ਹੋਵੇਗਾ। ਤਾਂ ਪਲੀਜ਼ ਤੁਸੀਂ ਹਮੇਸ਼ਾ ਦੀ ਤਰ੍ਹਾਂ ਮੈਨੂੰ ਕਮੈਂਟ ਦਿਓ ਥੱਲੇ।
ਇਹ ਹੈਗਾ ਮੇਰਾ ਕੰਪਲੀਟਡ ਲੁੱਕ। ਮੈਨੂੰ ਉਮੀਦ ਹੈ ਤੁਹਾਨੂੰ ਇਹ ਲੁੱਕ ਪਸੰਦ ਆਇਆ ਹੋਵੇਗਾ। What am I saying though?